वोटा मिले वो अठगन मैन से उस तो बाद फिर 12 किए उस तो बाद जो सरकार बदली फिर 4 क्यों करते सिक्योरिटी रिव्यू किया जो कि दिल्ली वाली जी खुफिया एजेंसियां ने पुलिस है कही जाती है खतरा है फिर तुम सिक्योरिटी क्यों घटाई वो जी इन्फॉर्मेशन है वो जी सूची है वो किने लीक की वो सबनों पता किने की सरकार के बंद ने की सरकार की मीडिया से काम करने वाले मुंडे कुड़िया ने की पर जिम्मेवारी तय हो गए मुख्यमंत्री का एक बयान आता कि मूसे वाले दे कतल दी मेरे मन च चीस है इस चीस का इस बयान का कोई मतलब रह जाता है नहीं इस गल्लां दा कोई मतलब नहीं चीस तां हुंदी आ जदों जे तुसीं इस मैटर नूं सीरियस लै रहे हो तुहानूं पता होना चाहिए तुहानूं इह जिम्मेवारी पहले दिन ही तय करनी चाहीदी सी चाहे तुहाडे आपदे बंदे सीगे सीरियस तां है ही नहीं तुसीं तां इक ड्रामा है वी हां जी असीं आह करता आह करता तो चलो जी निबड़िया काम उहनूं आ कदे इधर लै गए कदे इधर लै गए कदे फड़ के उधर लै गए यार उह की है कि थोड़े जिहड़े फड़े होए बंदे उन्होंने क्यों तुम 100-200 गनमैन लैके उन्होंने तो हीरो बनाई जाने वाले थोड़ी होंगे होंगे जबकि वित्त मंत्री कहते हैं इस तरह इन्नी कार्रवाई करी है जिन्नी किसी ने की नहीं नहीं वित्त वित्त मंत्री तो आपके महकमे का ही नहीं पता होंगे जो अपने वित्त मंत्री है क्योंकि सारा अजक दिल्ली वाले चलाते पे उन्होंने ये पूछो कि जो इस मतले के एक हाई पावर कमीशन बनाने वित्त मंत्री कौन रोक रहा है कौन रोक रहा है इस जिम्मेवारी तय करने तो भी मुंडे का जो सिक्योरिटी लैप्स होया किवें होया पूरी दुनिया मार्च से निकल रुकनी यह मार्च पूरे पंजाब कटे जाएंगे पूरे देश में कटे जाएंगे फिर पूरी दुनिया कटे जाएंगे जुड़े हो अखर दे नाल मैं हां नवरीत सिविया जस्टिस फॉर सिद्धू इस दे लई कढ़िया गया जिहड़ा कैंडल मार्च है वह संपूर्ण होया है ते मेरे नाल गलबात करन दे लई आरटीआई एक्टिविस्ट मानक गोयल ने सरकारां नूं चाहे कोई भी होवे बड़ियां भाजड़ां पाईआं इन्हां ने अज इन्हां तों पुछदे आ इस दे बारे की सोचदे आ क्योंकि मानसा दे खुद ने ते मानसा नूं ही सब तों वध माण दित्ता सिद्धू मूसेवाले ने मानसा वालिआं लई सिद्धू मूसेवाला इह शब्द दा मतलब की आ देखो जी मानसा सिद्धू मूसेवाला शब्द बहुत वड्डा साडे लई फकर वाली गल है भी जिहड़ा साडे मानसा दा नौजवान है उन्हें इन्नी दूर तक मानसा दा नां रोशन कीता वड्डे वड्डे शहरां दे लोक मानसा च आउण लाते मूसे पिंड च आउण लाते एदू वड्डा साडे लई की होऊगा उस तो बाद किसे तो डरदा नहीं सी किसे दे मूहरे झुकदा नहीं सीगा किसे तो यह नहीं कहाउंदा सीगा भी तू आए नहीं कीता आउ नहीं कीता किसे तो यह नहीं कहाउंदा सीगा किसे दे मूहरे नहीं लग मतलब उन्हें इस तरीके नाल दी जिंदगी जोई है जिन्नी जोई है भी मैं यार घेंट है वह कहते थे ना जिनी जिनी रब जिनी दी रब ने कढ़ू टोरना कट के गया बई पर जी गल है सरकार दी माड़ियां नीतियां ने गिया करके अज जिहड़ा होया सरकार दी माड़ी नीतियां करके होया ते सरकार ने हजे तक उन्हें इंसाफ दवाउण लई कुछ नहीं किया क्यों लगता तुहानूं की होना चाहीदा सी की नहीं होया ठीक है एक परिवार है इमोशन च हुंदे आ बंदे लोग भी इमोशनल हुंदे आ सरकारां तो उम्मीद की जाती है कि वह सेंसिटिविटी दिखाउणगियां सोसाइटी च बैलेंस बना के रखणगियां बहुत सारिया उम्मीदा हुंदियां कमी कित्थे रहेगी सरकार देखो जी सरकार की कमी यही रही है भी हुण देखो तुसीं उन्हां दे पिता जी नूं भी सुनिया भी इह गल्लां नूं सीरियस नहीं लै रही सरकार सरकार नूं चाहीदा भी एक हाई पावर कमीशन बनाया जाए जिहदे च सब तो पहला रिसपोंसिबिलिटी जिहड़ी हैगी है सिक्योरिटी लैप्स की सिक्योरिटी कितने लैप्स हुई किने उहदी जिहड़ी सिक्योरिटी है घटाई ते उस तो बाद किने लीक कीती इह जिम्मेवारी तय होवे इहदी प्रॉपर इनवैसटीगेशन होवे हाई पावर कमीशन बने इस चीज़ ते भी सिक्योरिटी किवें लीक हुई थोड़े भाईचारे चो एडवोकेट सतबीर बालिया वह तो हाई कोर्ट के पटीशन पाई बैठे सिक्योरिटी जी लीक होया ए कि कौन कौन जिम्मेवार है वह तो बंदी सरकार के जिम्मेवार है तो सरकार किवें काम कर नहीं बिल्कुल जदों देखो नवरीत जी सरकार हैगी मशहूरियां करने वाली सरकार नूं चाहिए छोटी छोटी गल ते मशहूरी मिले सानू हुण आपां भी देखिया ही है तुसीं भी मीडिया च होर भी मीडिया के दोस्त है जदों इन्हां ने उस टाइम ते सिक्योरिटी घटाई पहला तो घटाउणी नहीं चाहिए किने घटाई यह जिम्मेवारी तय होए सरकार टाइम बाउंड एक कमेटी बनावे जिहदे च यह तय होए भी सिक्योरिटी घटाई किने उस तो बाद सिक्योरिटी घटाती वह मतलब इन्नी ज्यादा गुप्त सूचना गुप्त इनफॉर्मेशन हैगी इन्नी ज्यादा मतलब वह सूचना कितें जा ही नहीं सकती उस तो बाद सूचना चक के पबलीसाइज कर दें सरकार के ही मीडिया च काम करने वाले बंदे सरकार के ही काम करने वाले बंदे उन्होंने चीज़ को लीक किया उस चीज़ को मीडिया को भेजा कि असी यह सिक्योरिटी घटा दी है तो सानू आहो आही मिले वह क्यों की दुश्मनी से सिद्धू मूसेवाले के बापू तो पुछो वो 2 करोड़ टैक्स भरया उन्हें 2 करोड़ टैक्स भरने वाले थोड़े 2 गनमैन नहीं चले जाते यार जो कांग्रेस की सरकार थी जो पिछलियां सरकारां सी पहला भी सिक्योरिटी का रौला पिया वोटां वेले उहदे कोल 8 गनमैन सीगे उस तो बाद फिर 12 किए उस तो बाद जो सरकार बदली फिर 4 क्यों करते
ਤੁਸੀਂ ਕੀ ਸਿਕਿਉਰਿਟੀ ਨੂੰ ਰਿਵਿਊ ਕੀਤਾ ਸੀਗਾ ਜਦੋਂ ਕਿ ਦਿੱਲੀ ਵਾਲੀ ਜਿਹੜੀ ਦਿੱਲੀ ਵਾਲੀ ਜਿਹੜੀਆਂ ਖੁਫੀਆ ਏਜੰਸੀਆਂ ਨੇਗੀਆਂ ਪੁਲਿਸ ਹੈਗੀ ਉਹ ਕਹੀ ਜਾਂਦੀ ਹੈ ਵੀ ਉਹਨੂੰ ਖਤਰਾ ਹੈਗਾ, ਫਿਰ ਤੁਸੀਂ ਸਿਕਿਉਰਿਟੀ ਕਿਉਂ ਘਟਾਈ, ਕਿਉਂ 8 ਤੋਂ 4 ਕੀਤੇ, ਫਿਰ 4 ਤੋਂ 2 ਕਰਕੇ ਉਸ ਤੋਂ ਬਾਅਦ ਤੁਸੀਂ ਕਹੀ ਜਾਂਦੇ ਹੋਗੇ ਵੀ ਅਸੀਂ ਸਿਕਿਉਰਿਟੀ ਘਟਾਤੀ ਜੀ, ਉਦੋਂ ਬਾਅਦ ਆਪਦੇ ਵੱਡੇ ਵੱਡੇ ਚੈਨਲਾਂ ਤੇ ਆਪਦੇ ਜਿਹੜੇ ਸੋਸ਼ਲ ਮੀਡੀਆ ਤੇ ਪਬਲਿਸਾਈਜ਼ ਕਰੀ ਜਾਂਦੇ ਹੋ ਵੀ ਹਾਂਜੀ ਹਾਂ ਅਸੀਂ ਘਟਾਤੀ ਵੀ ਕਰ ਲਓ ਹਮਲਾ। ਇਹ ਤਾਂ ਇਹੀ ਹੋਇਆ ਨਾ ਵੀ ਜਦੋਂ ਜਿਹੜੇ ਬੰਦੇ ਨੂੰ ਸਿਕਿਉਰਿਟੀ ਥ੍ਰੈਟ ਹੈ ਉਹਦੀ ਸਿਕਿਉਰਿਟੀ ਪਹਿਲੀ ਗੱਲ ਤਾਂ ਘਟਾਉਣੀ ਨਹੀਂ ਚਾਹੀਦੀ, ਉਹਨੂੰ ਏਡਾ ਵੱਡਾ ਕਵਰ ਸਿਕਿਉਰਿਟੀ ਦਾ ਇਸੇ ਕਰਕੇ ਮਿਲਿਆ ਸੀ ਕਿਉਂਕਿ ਦਿੱਲੀ ਤੋਂ ਸੂਚਨਾ ਆਈ ਸੀ ਵੀ ਇਹਨੂੰ ਖਤਰਾ ਇਹਦੇ ਅਟੈਕ ਹੋ ਸਕਦਾ, ਪਰ ਤੁਸੀਂ ਕੀ ਕੀਤਾ ਪਹਿਲਾਂ 4 ਕਰਤੇ ਫਿਰ 2 ਕਰਤੇ ਉਦੋਂ ਬਾਅਦ ਛਾਪਤਾ ਵੀ ਕਰ ਲਓ ਕੀ ਕਰਨਾ, ਇਹ ਥੋੜੀ ਹੁੰਦਾ ਹੁੰਦਾ ਉਹਦੀ ਜ਼ਿੰਮੇਵਾਰੀ ਤੈਅ ਹੋਵੇ ਵੀ ਕਿਹਨੇ ਪਹਿਲਾਂ ਸਿਕਿਉਰਿਟੀ ਘਟਾਈ ਸੀ, 8 ਜਿਹੜੇ 8 ਜਾਂ 12 ਤੋਂ 4 ਕੀਤੇ ਉਹ ਕਿਹਨੇ ਘਟਾਈ ਸੀ, ਫਿਰ 4 ਤੋਂ 2 ਕਿਹਨੇ ਕੀਤੇ, ਕੀ ਉਹ ਰਿਵਿਊ ਹੋਇਆ ਸੀਗਾ, ਉਸ ਤੋਂ ਬਾਅਦ ਕੀ ਕਰਨਾ ਜਿਹੜੇ 2 ਕੀਤੇ ਆ ਉਹਦੀ ਜਿਹੜੀ ਇਨਫੋਰਮੇਸ਼ਨ ਹੈ ਉਹਦੀ ਜਿਹੜੀ ਸੂਚੀ ਹੈ ਉਹ ਕਿਹਨੇ ਲੀਕ ਕੀਤੀ, ਉਹ ਸਭ ਨੂੰ ਪਤਾ ਕਿਹਨੇ ਕੀਤੀ, ਸਰਕਾਰ ਦੇ ਬੰਦਿਆਂ ਨੇ ਕੀਤੀ, ਸਰਕਾਰ ਦੀ ਮੀਡੀਆ 'ਚ ਕੰਮ ਕਰਨ ਵਾਲੇ ਮੁੰਡੇ ਕੁੜੀਆਂ ਨੇ ਕੀਤੀ, ਪਰ ਉਹਦੀ ਜ਼ਿੰਮੇਵਾਰੀ ਤੈਅ ਹੋਵੇ ਕਿਉਂ ਨਹੀਂ ਹੋ ਰਹੀ। ਮੁੱਖ ਮੰਤਰੀ ਦਾ ਇੱਕ ਬਿਆਨ ਆਉਂਦਾ ਕਿ ਮੂਸੇ ਵਾਲੇ ਦੇ ਕਤਲ ਦੀ ਮੇਰੇ ਮਨ 'ਚ ਚੀਸ ਹੈ, ਇਸ ਚੀਸ ਦਾ ਇਸ ਬਿਆਨ ਦਾ ਕੋਈ ਮਤਲਬ ਰਹਿ ਜਾਂਦਾ ਹੈਗਾ ਜਦੋਂ ਸਰਕਾਰ ਦੇ ਵਿੱਚ ਉਹ ਬੰਦੇ ਉਹਦੀ ਸਿਕਿਉਰਿਟੀ ਦੀ ਜਿਹੜੇ ਇਨਫੋਰਮੇਸ਼ਨ ਲੀਕ ਕਰਦੇ ਆ, ਵਾਹ ਵਾਹੀ ਖੱਟਦੇ ਆ, ਉਹ ਬਿਲਕੁਲ ਆਜ਼ਾਦ ਘੁੰਮਦੇ, ਆਜ਼ਾਦ ਕੀ ਘੁੰਮਦੇ ਆ, ਉਵੇਂ ਪਾਵਰ ਨੂੰ ਮਾਣਦੇ ਆ। ਨਹੀਂ ਇਸ ਗੱਲਾਂ ਦਾ ਕੋਈ ਮਤਲਬ ਨਹੀਂ, ਚੀਸ ਤਾਂ ਹੁੰਦੀ ਆ ਨਾ ਜਦੋਂ ਜੇ ਤੁਸੀਂ ਇਸ ਮੈਟਰ ਨੂੰ ਸੀਰੀਅਸ ਲੈ ਰਹੇ ਹੋ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਨੂੰ ਇਹ ਜ਼ਿੰਮੇਵਾਰੀ ਪਹਿਲੇ ਦਿਨ ਹੀ ਤੈਅ ਕਰਨੀ ਚਾਹੀਦੀ ਸੀ, ਚਾਹੇ ਤੁਹਾਡੇ ਆਪਦੇ ਬੰਦੇ ਸੀਗੇ, ਚਾਹੇ ਤੁਹਾਡੇ ਆਪਦੇ ਬੰਦੇ ਸੀਗੇ ਸਿਕਿਉਰਿਟੀ ਘਟਾਉਣ ਵਾਲੇ, ਉਸ ਤੋਂ ਬਾਅਦ ਸਿਕਿਉਰਿਟੀ ਦੀ ਇਨਫੋਰਮੇਸ਼ਨ ਲੀਕ ਕਰਨ ਵਾਲੇ, ਉਹਨਾਂ ਨੂੰ ਤੁਸੀਂ ਪਹਿਲੇ ਦਿਨ ਹੀ ਦੱਸਣਾ ਸੀਗਾ ਵੀ ਆਹ ਬੰਦੇ ਨੇ, ਉਹਨਾਂ ਨੂੰ ਸਜ਼ਾ ਦੇਣੀ ਸੀ ਬਣਦੀ, ਕਿਉਂ ਨਹੀਂ ਦਿੱਤੀ, ਉਹ ਬੰਦੇ ਤੁਹਾਡੇ ਨਾਲ ਹਜੇ ਵੀ ਕੰਮ ਕਰੀ ਜਾਂਦੇ ਨੇ, ਉਹ ਜਿਹੜੇ ਬੰਦੇ ਨੇ ਸਿਕਿਉਰਿਟੀ ਘਟਾਈ ਕਿਉਂ ਘਟਾਈ, ਕੀ ਉਹਨਾਂ ਨੇ ਰਿਵਿਊ ਕੀਤਾ ਸਿਕਿਉਰਿਟੀ ਦਾ ਨਹੀਂ ਕੀਤਾ ਸੀਗਾ, ਉਸ ਤੋਂ ਬਾਅਦ ਲੀਕ ਕਿਉਂ ਕੀਤੀ, ਸਿਰਫ ਵਾਹੋ-ਵਾਹੀ ਲਈ, ਕਿਹਨੇ ਲੀਕ ਕੀਤੀ, ਕਿਹਨੇ ਘਟਾਈ, ਕਿਹਨੇ ਲੀਕ ਕੀਤੀ, ਦੋ ਗੱਲਾਂ, ਇੱਕ ਜਿਹੜੀ ਆਪਾਂ ਤੁਹਾਨੂੰ ਹਾਈ ਪਾਵਰ ਕਮਿਸ਼ਨ ਦੀ ਗੱਲ ਕੀਤੀ ਉਹਦੇ 'ਚ ਜਿਹੜੇ ਜਿਹੜੇ ਬੰਦੇ ਇਸ ਜ਼ਿੰਮੇਵਾਰ ਨੇ, ਜਿਹੜੇ ਵੀ ਕੋਈ ਗੈਂਗਸਟਰ ਨੇ ਕੋਈ ਹੋਰ ਨੇ ਉਹਨਾਂ ਦੀ ਐਕਸਟ੍ਰੈਡੀਸ਼ਨ ਪੰਜਾਬ ਦੇ ਵਿੱਚ, ਉਹਨਾਂ ਨੂੰ ਇੰਡੀਆ ਦੇ ਵਿੱਚ ਛੇਤੀ ਤੋਂ ਛੇਤੀ ਬੁਲਾਇਆ ਜਾਵੇ ਤੇ ਉਹਨਾਂ ਨੂੰ ਬੰਦੀ ਸਜ਼ਾ ਦਿੱਤੀ ਜਾਵੇ। ਹਾਂਜੀ, ਥੋੜਾ ਜਿਹਾ ਵਿੱਚ ਵਿੱਚ ਡਿਸਟਰਬੈਂਸ ਇਸ ਲਈ ਆ ਕਿਉਂਕਿ ਲੋਕ ਜਾ ਰਹੇ ਆ, ਹਾਰਨ ਵੱਜਣੇ ਸੁਭਾਵਿਕ ਹੁੰਦੇ ਆ, ਪਰ ਅੱਜ ਜਿਸ ਤਰ੍ਹਾਂ ਮਾਰਚ ਨਿਕਲਿਆ, ਮਾਨਕਲ ਡੈਮੋਕ੍ਰੇਸੀ 'ਚ ਅੰਤਮ ਜਿਹੜੀ ਪਾਵਰ ਹੁੰਦੀ ਆ, ਜਿਹੜਾ ਪ੍ਰੈਸ਼ਰ ਗਰੁੱਪ ਹੁੰਦਾ ਸਭ ਤੋਂ ਤਕੜਾ, ਉਹ ਲੋਕ ਹੁੰਦੇ ਆ, ਤੇ ਪੰਜਾਬ ਦੇ ਵਿੱਚ ਇਸ ਸਮੇਂ ਲੋਕ ਹੀ ਪਾਵਰ ਅਸਲ ਮਤਲਬ ਪ੍ਰੈਸ਼ਰ ਦਾ ਸੋਮਾ ਨੇ, ਪ੍ਰੈਸ਼ਰ ਪਾਉਂਦੇ ਆ ਲੋਕ, ਆਪਾਂ ਬਹੁਤ ਮੁੱਦਿਆਂ ਤੇ ਦੇਖਿਆ, ਮੁੱਦੇ ਤਾਂ ਇਹੋ ਜਿਹੇ ਆ ਵੀ ਸੋਸ਼ਲ ਮੀਡੀਆ ਤੇ ਵੀ ਵਿਰੋਧ ਕਰਕੇ ਲੋਕ ਚੇਂਜ ਕਰਵਾਉਂਦੇ ਆ, ਇਹ ਜਿਹੜਾ ਮਾਰਚ ਕੱਢਿਆ ਗਿਆ ਇਹਦਾ ਕੋਈ ਅਸਰ ਹੋਊਗਾ, ਕੋਈ ਪ੍ਰੈਸ਼ਰ ਜਿੱਥੇ ਪੈਣਾ? ਦੇਖੋ ਜੀ, ਇਸ ਮਾਰਚ ਦਾ ਬਿਲਕੁਲ ਅਸਰ ਹੋਣਾ, ਇਹ ਮਾਰਚ ਇੱਥੇ ਨਹੀਂ ਮੁੱਕਣਾ, ਲੋਕਾਂ ਨੇ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਿਵਾਉਣਾ, ਕਿਉਂਕਿ ਸਿੱਧੂ ਮੂਸੇਵਾਲੇ ਨੂੰ ਜਾਣਨ ਵਾਲੇ ਤੇ ਉਹਨੇ ਚਾਹੁਣ ਵਾਲੇ ਗਿਣਤੀ ਕਰੋੜਾਂ 'ਚ ਹੈ, ਪੂਰੀ ਦੁਨੀਆ ਦੇ ਵਿੱਚ ਰਹਿੰਦੇ ਨੇ, ਇਹ ਮਾਰਚ ਇੱਥੇ ਇੱਕੋ ਇੱਕ ਮਾਰਚ ਤੇ ਨਹੀਂ ਗੱਲ ਰੁਕਣੀ, ਇਹ ਮਾਰਚ ਪੂਰੇ ਪੰਜਾਬ ਵਿੱਚ ਕੱਢੇ ਜਾਣਗੇ, ਪੂਰੇ ਦੇਸ਼ ਵਿੱਚ ਕੱਢੇ ਜਾਣਗੇ, ਫਿਰ ਪੂਰੀ ਦੁਨੀਆ 'ਚ ਕੱਢੇ ਜਾਣਗੇ, ਇਹੋ ਜਿਹੇ ਮਾਰਚ ਉਦੋਂ ਤੱਕ ਨਿਕਲਦੇ ਰਹਿਣਗੇ ਜਦੋਂ ਤੱਕ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਜਦੋਂ ਤੱਕ ਤੁਸੀਂ ਬੰਦੇ ਨਹੀਂ ਫੜਦੇ ਵੀ ਕਿਹਨੇ ਸਿਕਿਉਰਿਟੀ ਘਟਾਈ, ਕਿਹਨੇ ਲੀਕ ਕੀਤੀ, ਉਸ ਤੋਂ ਬਾਅਦ ਇਨਫੋਰਮੇਸ਼ਨ, ਤੇ ਜਿਹੜੇ ਜਿਹੜੇ ਬੰਦੇ ਜਿਹੜੇ ਜਿਹੜੇ ਵੀ ਇਸ ਲਈ ਰਿਸਪੋਂਸੀਬਲ ਨੇ ਕਿਲਿੰਗ ਲਈ, ਉਹਨਾਂ ਨੂੰ ਤੁਸੀਂ ਬਾਹਰ ਨਹੀਂ ਬਾਹਰੋਂ ਬੁਲਾਉਂਦੇ ਨਹੀਂ ਛੇਤੀ ਤੋਂ ਛੇਤੀ, ਫਾਸਟ ਟਰੈਕ ਐਕਸਟ੍ਰੈਡੀਸ਼ਨ ਨਹੀਂ ਕਰਦੇ, ਤੇ ਪਲੱਸ ਜਿਹੜੇ ਇੱਥੇ ਤੁਹਾਨੂੰ ਕਿਉਂ ਲੱਗਦਾ ਇਹ ਗੱਲ, ਜਦਕਿ ਵਿੱਤ ਮੰਤਰੀ ਕਹਿੰਦੇ ਆ ਵੀ ਇਸ ਤਾਂ ਇੰਨੀ ਕਾਰਵਾਈ ਕਰੀ ਹੈ ਜਿੰਨੀ ਕਿਸੇ ਨੇ ਕੀਤੀ ਨਹੀਂ ਸੀ? ਨਹੀਂ, ਵਿੱਤ ਮੰਤਰੀ ਨੂੰ ਤਾਂ ਆਪਦੇ ਮਹਿਕਮੇ ਦਾ ਹੀ ਨਹੀਂ ਪਤਾ ਹੁੰਦਾ ਜਿਹੜਾ ਆਪਣੇ ਵਿੱਤ ਮੰਤਰੀ ਹੈ, ਕਿਉਂਕਿ ਸਾਰਾ ਅੱਜ ਕੱਲ ਦਿੱਲੀ ਵਾਲੇ ਚਲਾਉਂਦੇ ਪਏ ਆ, ਉਹਨਾਂ ਨੂੰ ਇਹ ਪੁੱਛੋ ਵੀ ਜਿਹੜਾ ਇਸ ਮਤਲੇ ਦੇ ਵਿੱਚ ਇੱਕ ਹਾਈ ਪਾਵਰ ਕਮਿਸ਼ਨ ਬਣਾਉਣ ਤੋਂ ਵਿੱਤ ਮੰਤਰੀ ਨੂੰ ਕੌਣ ਰੋਕ ਰਿਹਾ, ਕੌਣ ਰੋਕ ਰਿਹਾ ਇਸ ਜ਼ਿੰਮੇਵਾਰੀ ਤੈਅ ਕਰਨ ਤੋਂ ਵੀ ਉਹ ਮੁੰਡੇ ਦਾ ਜਿਹੜਾ ਸਿਕਿਉਰਿਟੀ ਲੈਪਸ ਹੋਇਆ ਉਹ ਕਿਵੇਂ ਹੋਇਆ, ਕੌਣ ਰੋਕ ਰਿਹਾ ਇਸ ਗੱਲ ਤੋਂ ਵੀ ਜਿਹੜੇ ਤੁਹਾਡੇ ਮੀਡੀਆ ਵਾਲੇ ਕਰਮਚਾਰੀ ਨੇ ਜਿਹੜੇ ਤੁਹਾਡੇ ਪੱਤਰਕਾਰਾਂ ਨੂੰ ਪ੍ਰੈਸ ਨੋਟ ਭੇਜਦੇ ਨੇ, ਉਹਨਾਂ ਨੇ ਉਹ ਜਿਹੜੀ ਇਨਫੋਰਮੇਸ਼ਨ ਭੇਜੀ ਲੀਕ ਕੀਤੀ ਵਾਹੋ ਵਾਹੀ ਲਿਖ ਕੇ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਉਣ ਤੋਂ ਕੌਣ ਰੋਕ ਰਿਹਾ? ਜੇ ਤੁਹਾਨੂੰ ਇਹ ਤੁਹਾਡੀਆਂ ਘਰੇ ਪਈਆਂ ਚੀਜ਼ਾਂ ਤੁਹਾਨੂੰ ਦਿਖ ਨਹੀਂ ਰਹੀਆਂ, ਤੁਸੀਂ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੇ, ਫਿਰ ਤੁਸੀਂ ਕਿਵੇਂ ਸੀਰੀਅਸ ਹੋ? ਸੀਰੀਅਸ ਤਾਂ ਹੈ ਹੀ ਨਹੀਂ, ਤੁਸੀਂ ਤਾਂ ਇੱਕ ਡਰਾਮਾ ਵੀ ਹਾਂਜੀ ਅਸੀਂ ਆਹ ਕਰਤਾ ਆਹ ਕਰਤਾ ਤੇ ਚਲੋ ਜੀ ਨਿਬੜਿਆ ਕੰਮ, ਉਹਨੂੰ ਐ ਕਦੇ ਇੱਧਰ ਲੈ ਗਏ ਕਦੇ ਇੱਧਰ ਲੈ ਗਏ ਕਦੇ ਫੜ ਕੇ ਉੱਧਰ ਲੈ ਗਏ, ਯਾਰ ਉਹ ਕੀ ਹੈ ਕਿ ਤੁਹਾਡੇ ਜਿਹੜੇ ਫੜੇ ਹੋਏ ਬੰਦੇ ਉਹਨਾਂ ਨੂੰ ਕਿਉਂ ਤੁਸੀਂ ਕਦੇ ਮਤਲਬ 100-200 ਗੰਨਮੈਨ ਲੈ ਕੇ ਉਹਨਾਂ ਉਹਨਾਂ ਨੂੰ ਤਾਂ ਤੁਸੀਂ ਹੀਰੋ ਬਣਾਈ ਜਾਂਦੇ ਹੋ, ਐਂ ਥੋੜੀ ਹੁੰਦਾ ਹੁੰਦਾ, ਜ਼ਿੰਮੇਵਾਰੀ ਤੈਅ ਕਰੋ ਜਿਹੜੇ ਜਿਹੜੇ ਬੰਦੇ ਆ, ਪਹਿਲਾਂ ਕਿਉਂ ਹੋਇਆ ਸਿਕਿਉਰਿਟੀ ਕਿਉਂ ਘਟੀ, ਉਸ ਤੋਂ ਬਾਅਦ ਕਿਉਂ ਲੈਪਸ ਹੋਇਆ ਇਹ, ਕਿਉਂ ਉਹਦੀ ਇਨਫੋਰਮੇਸ਼ਨ ਹੋਈ, ਫਿਰ ਕਿਹਨੇ ਮਾਰਿਆ, ਇਹ ਪ੍ਰੋਪਰ ਇੱਕ ਹਾਈ ਪਾਵਰ ਕਮਿਸ਼ਨ ਬਣਾ ਕੇ ਇਸ ਦੀ ਜਾਂਚ ਕਰੋ, ਜਿਹੜੇ ਬੰਦੇ ਜ਼ਿੰਮੇਵਾਰ ਉਹਨਾਂ ਨੂੰ ਬੁਲਾਓ ਤੇ ਇਹਨਾਂ ਦੀ ਤੈਅ ਕਰੋ, ਫਿਰ ਅਸੀਂ ਮੰਨਾਂਗੇ ਵੀ ਸੀਰੀਅਸ ਹੋ ਤੁਸੀਂ, ਹੁਣ ਤਾਂ ਸੀਰੀਅਸ ਵਾਲੀ ਕੋਈ ਗੱਲ ਹੀ ਨਹੀਂ ਕੀਤੀ, ਸਾਡਾ ਮੁੰਡਾ ਕਰਵਾ ਕੇ ਰੱਖਤਾ, ਸਾਡਾ ਮਾਨਸਾ ਦਾ ਨਾਂ ਉਹਨੇ ਰੋਸ਼ਨ ਕੀਤਾ ਸੀਗਾ, ਉਹ ਕੋਈ ਮਜ਼ਾਕ ਹੈ ਯਾਰ, ਇਹ ਮਜ਼ਾਕ ਤਾਂ ਹੈ ਹੀ ਨਹੀਂ ਨਾ, ਇਹ ਤੁਸੀਂ ਮਜ਼ਾਕ ਸਮਝ ਰੱਖਿਆ ਹੈਗਾ,
ਜਿਵੇਂ ਮੈਂ ਪਹਿਲਾਂ ਕਿਹਾ ਸਰਕਾਰ ਜੀ ਦੀ ਮਰਜ਼ੀ ਹੋਵੇ, ਆਰਟੀਆਈ ਐਕਟਿਵਿਸਟ ਇਹੋ ਜਿਹੇ ਇੱਕ ਹੀ ਕੰਮ ਤੇ ਲੱਗੇ ਰਹਿੰਦੇ ਕਿ ਜਾਣਕਾਰੀ ਲੋਕਾਂ ਤੇ ਤੱਕ ਪਹੁੰਚੇ, ਕਿਉਂਕਿ ਜਾਣਕਾਰੀ ਇਸ ਯੁੱਗ ਦਾ ਸਭ ਤੋਂ ਵੱਡਾ ਹਥਿਆਰ ਹੈ। ਤੁਸੀਂ ਜੁੜੇ ਰਹੋ ਅੱਖਰ ਦੇ ਨਾਲ।